मतलब आही लोकेशन आ जिथे लोग आके वीडियो नहीं पाते होंगे इंस्टाग्राम से रील्स पाते होंगे ने पिछे पूरी वधिया बिल्डिंग आंदी होंदी ने हाँ जी हाल चाल वे सारे का हूँ अज थोड़े लिए फिर टोरोंटो आया तो स्पेसीफिकली अज टोरोंटो आइलैंड जाना सो एक फिर घूम फिर ब्लॉग लेके आया आ बंदे हमेशा मेरे नाल ही होंगे ब्लॉगों से मैं लगता हूँ जानते ही होंगे आहो तो हम ज्यादा टाइम नहीं आप इतने वेस्ट करना सीधा चलते हैं आप फेरी तो एक्चुअली असं गड्डी पार्क करती हूँ लभ नहीं रहा फेरी कितने फड़नी आ पहली बार जो आई तो कुछ पता ही नहीं होंगे वॉट टैक्सी इतों ही फड़ना थोड़ी शिप फेरी थोड़ी छोटी नहीं गई ये लगे जाऊगी टोरोंटो आइलैंड आके फेरी थोड़ी आप टुटे जी किस्ते नहीं ला ली पहुंच ध्यान ना चलाई होर काम ना हो जाए ड्राइवर साहब डैडी ने अपने टोरोंटो आइलैंड जाने अजीब ही जाने यार सारे वो चापा ही आप फाइनली पहुंच गए किन्ने के 10 मिनट मसा लगे ना आंदे हुए कहंदी सी जदों आवांगे पता नहीं कोई पब्लिक बोट सीगी हां वो कहंदी वो फ्री हुंदी आ वो कल्ला जो वापस आने उदों ही फ्री हुंदी आ जांदे वक्त सानू $13 लगे $13 वर्थ इट आ इना ज्यादा भी नहीं मतलब लोकेशन भी बहुत वधिया सो की कहना चाहूंगा मैं कोशिश करके देखना चाहूंगा हां तू देख ला पर व्यू बहुत वधिया सीगा बोट एंड बाइक रेंटल्स इधर आ आप भी मैं लगता रेंट से चक्की फिर उधर जाना पैना फिर है ना मैं क्या सोच सोच जे आइलैंड डुब जे हाँ पर अपने जान तो बाहर डुबे अपने जान तो बाहर तरन तुरन वाला सिस्टम इतने पूरा होना चाहिए मैं तो आता तरना मैं तेन बचा लूंगा कोई ना मैं है तर ली इतने मैं छी किसी कुड़ी बचा ना लंघ जी आहो आहो ये तो हो सकता टेंट आ मतलब ये तो अगर कुछ है नहीं है ना एक चीज होर इतने लाइक की कह सकते सैंडविच भी आते नहाने लिए एंड आ गया पानी पानी ओके वाटर से आ गए पूरे आते हरे रंग का पानी पूरे काले होके जाना अज तक इन्नी तो बहुत चल लगे जो छल आई गिरे फिर पूरे कपड़े गिले हो गए फिर पता लगू आ ले फोटो खिंच देना तेरे फोटो खिंच ही रहा तेरे इधर नू मूह करना पूछे यार जे बोर्ड दे दूगा गेड़ा कढ़ा लेगा फ्री च पूछे ज्यादा के पूछे हां
हाँ बैड न्यूज़ ਇਹਦਾ ਨੈਟ ਨਹੀਂ ਚੱਲਦਾ ਤਾਂ ਇਹ ਸਟੋਰੀ ਨਹੀਂ ਭੇਜ ਸਕਦਾ ਇਹ ਸਟੋਰੀ ਸਟ੍ਰੀਕਾਂ ਭੇਜ ਰਿਹਾ ਇਹਦੀਆਂ ਹੁੰਦੀਆਂ ਨਹੀਂ ਲੋਡ ਨਹੀਂ ਹੁੰਦੀਆਂ ਤਾਂ ਇੱਥੇ ਕਹਿਣਾ ਸੀ ਵੈਸੇ ਮਤਲਬ ਇੱਥੇ ਨਾਲ ਆ ਇੱਕ ਸੈਂਟ ਬੀਚ ਆ ਨਾਲ ਸੋ ਆਪਦਾ ਤੁਸੀਂ ਜੇ ਤੁਹਾਡੇ ਇੱਥੇ ਆਉਣ ਦੇ ਪਲੈਨਿੰਗ ਨੇ ਪੂਰੇ ਤਿਆਰੀਆਂ ਕਰਕੇ ਆਇਓ ਘਰੋਂ ਸਾਡਿਆਂ ਕੋਈ ਨੇ ਵੀ ਬੂਟਾਂ ਨਾਲ ਉੱਥੇ ਮਿੱਟੀ 'ਚ ਵੜ ਗਏ ਹੁਣ ਮਿੱਟੀ ਨਾਲ ਭਰ ਗਏ ਬੂਟ ਇੰਜੋਏ ਹੋਇਆ ਕਿ ਨਹੀਂ ਨਾਗਪੁਰ 'ਚ ਬੜਾ ਪੈਂਦਾ ਯਾਰ ਆ ਮਤਲਬ ਆਹ ਜਗ੍ਹਾ ਹੈ ਉੱਦਾਂ ਵਧੀਆ ਮਤਲਬ ਨਾਲ ਸੈਂਡਵਿਚ ਵਗੈਰਾ ਅਤੇ ਨਾਲ ਆਹ ਨੇਚਰ ਵੀ ਬਹੁਤ ਵਧੀਆ ਜਿਹੜੇ ਹੁਣ ਫੋਟੋਗ੍ਰਾਫੀ ਦੇ ਸ਼ੌਕੀਨ ਨੇ ਤੁਹਾਡੇ ਲਈ ਆਹ ਜਗ੍ਹਾ ਮਤਲਬ ਸਵਰਗ ਆ ਨਾਲ ਸਕਾਈਲਾਈਨ ਦੇ ਵੀ ਬਹੁਤ ਵਧੀਆ ਵਿਊ ਆ ਮੂਵੀ ਇਟਲੀ 'ਚ ਬੀਚ ਵਗੈਰਾ ਹੈਗੇ ਆ ਉੱਥੇ ਵਾਧੂ ਉੱਥੇ ਆ ਪੁੱਛ ਤੂੰ ਉੱਥੇ ਹੈ ਵੀ ਬਹੁਤ ਵਧੀਆ ਸਮੁੰਦਰ ਵਗੈਰਾ ਇਟਲੀ 'ਚ ਤਾਂ ਬਹੁਤ ਨੇ ਆਹ ਜੋ ਮੈਂ ਹੁਣ ਇੱਥੇ ਆਪਾਂ ਗਏ ਸੀਗੇ ਇਟਲੀ ਦੀ ਮੈਨੂੰ ਬੜੀ ਯਾਦ ਆਈ ਕਿਉਂਕਿ ਉੱਥੇ ਹਰ ਸਮਰ ਜਾਂਦੇ ਹੁੰਦੇ ਸੀਗੇ ਤਾਂ ਕਰਕੇ ਹਾਂ ਕੋਈ ਨਾ ਇਟਲੀ ਦੇ ਵੀ ਵਲੌਗ ਆਉਣਗੇ ਇਹ ਨਾ ਸੋਚਿਓ ਇਕੱਲੇ ਕੈਨੇਡਾ ਦੇ ਆਉਣਗੇ ਹਰ ਸਾਰੇ ਕੰਟਰੀਆਂ ਦੇ ਯੂਰੋਪੀਅਨ ਕੰਟਰੀਆਂ ਦੇ ਸਾਰੇ ਵਲੌਗ ਪਾਵਾਂਗੇ ਪਰ ਉਹਨਾਂ ਲਈ ਹਜੇ ਥੋੜ੍ਹਾ ਟਾਈਮ ਆ ਕਿਉਂਕਿ ਸਾਡੀ ਸਟੱਡੀ ਚੱਲ ਰਹੀ ਹੈ ਸਟੱਡੀ ਵਗੈਰਾ ਖਤਮ ਹੋ ਜਾਏ ਵਲੌਗ ਇਹ ਵੀ ਪ੍ਰੋਮਿਸ ਆ ਪੱਕਾ ਯੂਰਪ ਵਾਲੇ ਵਲੌਗ ਆਉਣਗੇ ਆਪ ਅਸੀਂ ਗੱਲਾਂ ਕਰਦੇ ਜਾਂਦੇ ਸੀ ਬਾਅਦ ਚੋਂ ਸੋਚਿਆ ਥੋੜ੍ਹੀ ਸਟੋਰੀ ਟਾਈਮ ਹੋ ਜਾਏ ਹੈ ਕਿਉਂਕਿ ਹੁਣ ਜਿਹੜੇ ਮੈਨੂੰ ਹੁਣ ਸ਼ੁਰੂ ਤੋਂ ਫੋਲੋ ਕਰਦੇ ਨੇ ਉਹਨਾਂ ਨੂੰ ਤਾਂ ਇਹ ਗੱਲ ਪਤਾ ਹੁਣ ਜਿਹੜੇ ਮਤਲਬ ਨਿਊ ਵਿਊਅਰ ਨੇ ਉਹਨਾਂ ਨੂੰ ਇਹ ਹਜੇ ਪਤਾ ਨਹੀਂ ਹੋਣਾ ਮੈਂ ਮਤਲਬ ਇਟਲੀ ਤੋਂ ਆਇਆ ਮੇਰੇ ਮੋਮ ਡੈਡ ਵੀ ਅਜੇ ਉੱਥੇ ਹੀ ਰਹਿੰਦੇ ਨੇ ਛੋਟਾ ਹੁੰਦਾ ਸੀ ਜਦੋਂ 6 ਸਾਲਾਂ ਦਾ ਸੀ ਉਦੋਂ ਚੱਲ ਗਿਆ ਸੀ ਅਤੇ ਇੰਡੀਆ ਆਹ ਬੰਦਾ ਮੇਰੇ ਨਾਲ ਹੁੰਦਾ ਸੀਗਾ ਅਸੀਂ ਤਾਂ ਉਹਨੇ ਇਕੱਠੇ ਐਲ ਕੇ ਜੀ ਅਤੇ ਯੂ ਕੇ ਜੀ ਵਿੱਚ ਇਕੱਠੇ ਹੁੰਦੇ ਸੀਗੇ ਕੁੱਟ ਬਹੁਤ ਖਾਧੀ ਯਾਰ ਉੱਥੇ ਮੈਂ ਤੇਰੇ ਕਰਕੇ ਖਾਧੀ ਸੀ ਇਹਨੂੰ ਮੈਂ ਗਾਰੇ 'ਚ ਛੇੜਤਾ ਸੀ ਇੱਕ ਵਾਰ ਉੱਥੇ ਖੇਡਦੇ ਫਿਰਦੇ ਸੀ ਪਤਾ ਨਹੀਂ ਕੀ ਧੱਕਾ ਵਗੈਰਾ ਮਾਰਿਆ ਮੈਂ ਧੱਕਾ ਮਾਰਿਆ ਪਤਾ ਨਹੀਂ ਮੈਨੂੰ ਕੀ ਆਇਆ ਦਿਮਾਗ 'ਚ ਆਹੋ ਪਤਾ ਨਹੀਂ ਲਿਬੜ ਗਿਆ ਮੇਰੇ ਫਿਰੀਆਂ ਬਾਅਦ ਬੜਾ ਯਾਰ ਉਹ ਇੰਡੀਆ ਦੇ ਸਕੂਲ ਵਾਲੇ ਮੈਡਮਾਂ ਨੇ ਬਹੁਤ ਕੁੱਟ ਮਾਰੀ ਕੁੱਟ ਮਾਰੀ ਇੱਦਾਂ ਹੀ ਕਹੀ ਤਾਂ ਪੰਜਾਬੀ ਸੌਰੀ ਜੇ ਮੇਰੀ ਪੰਜਾਬੀ ਥੋੜ੍ਹੀ ਉਹ ਹੁੰਦੀ ਆ ਕੁੱਟੇ ਆਪਾਂ ਨੂੰ ਕੁੱਟ ਬਹੁਤ ਕੁੱਟਿਆ ਆਹੋ ਛੋਟੇ ਸੀ ਯਾਰ 6 ਸਾਲਾਂ ਦੇ ਮੈਡਮ ਉੱਥੇ ਇੰਨੀਆਂ ਕੋਲਡ ਹੁੰਦੀਆਂ ਸੀ ਕੋਲਡ ਐਸ ਆਈਸ ਬਰੋ ਜਮਾ ਹੀ ਨਹੀਂ ਆਏ ਤਰਸਦੇ ਅਸੀਂ ਜਵਾਕਾਂ ਦੇ ਫੇਰ ਵਧੀਆ ਸਕੂਲ ਦਾ ਨਾਂ ਕੀ ਸੀ ਆਪਣਾ ਆਪਣਾ ਨਨਕਾਣਾ ਸਾਹਿਬ ਪਬਲਿਕ ਸਕੂਲ ਕੋਟ ਗੰਗੂ ਰਾਏ ਹਾਂ ਨਨਕਾਣਾ ਸਾਹਿਬ ਪਬਲਿਕ ਸਕੂਲ ਕੋਟ ਗੰਗੂ ਰਾਏ ਵਾਲੇ ਜਿਹੜੇ ਕੋਈ ਵੀ ਦੇਖ ਰਿਹਾ ਤਾਂ ਤੁਹਾਡਾ ਇਹ ਸਕੂਲ ਆ ਇਹ ਸਕੂਲ ਦਾ ਵੀ ਮੈਂ ਜੋ ਇੰਡੀਆ ਜਾਊਂਗਾ ਵਲੌਗ ਪਾਊਂਗਾ ਇਕੱਠੇ ਜਾਵਾਂਗੇ ਇਕੱਠੇ ਹੀ ਜਾਵਾਂਗੇ ਇਹ ਆਈ ਡੋਂਟ ਨੋ ਜੇ ਕਿਸੇ ਨੇ ਆਲਰੇਡੀ ਪਾਤਾ ਹੋਊਗਾ ਇਹ ਸਕੂਲ ਬਾਰੇ ਵਲੌਗ ਪਰ ਮੈਨੂੰ ਲੱਗਦਾ ਨਹੀਂ ਗਿੱਪੀ ਗਰੇਵਾਲ ਨੇ ਪਾਇਆ ਸੀ ਛੋਟਾ ਜਿਹਾ ਵਿੱਚ ਅਗਲਾ ਅਨਮੋਲ ਗਰੇਵਾਲ ਪਾਊਗਾ ਫਿਰ ਉਹ ਵੀ ਵੈਲਕਮ ਟੂ ਟੋਰਾਂਟੋ ਮਿੱਤਰੋ ਵਧੀਆ ਵੈਲਕਮਿੰਗ ਆ ਨਾ ਪੂਰੇ ਇੱਥੇ ਤਾਂ ਆ ਇੱਥੇ ਆਹੀ ਜਗ੍ਹਾ ਜਿੱਥੇ ਟੋਰਾਂਟੋ ਦੀ ਸਕਾਈਲਾਈਨ ਦਾ ਸਭ ਨੂੰ ਵਧੀਆ ਵਿਊ ਦਿਖਦਾ ਮਤਲਬ ਆਹੀ ਲੋਕੇਸ਼ਨ ਆ ਜਿੱਥੇ ਲੋਕ ਆ ਕੇ ਵੀਡੀਓ ਨਹੀਂ ਪਾਉਂਦੇ ਹੁੰਦੇ ਇੰਸਟਾਗ੍ਰਾਮ 'ਤੇ ਰੀਲਸ ਪਾਉਂਦੇ ਹੁੰਦੇ ਨੇ ਪਿੱਛੇ ਪੂਰੀ ਵਧੀਆ ਬਿਲਡਿੰਗਾਂ ਆਉਂਦੀਆਂ ਹੁੰਦੇ ਨੇ ਅਸੀਂ ਲੱਭ ਲਈ ਹੁਣ ਉਹ $13 ਐਂਡ ਚੌਥਾ ਆਪਸ਼ਨ ਹੈਗਾ ਕੋਈ ਜੇ ਵੱਧ ਪੈਸੇ ਬਿਲੀਅਨਰੋ ਫਿਰ ਆਪਣੀ ਕਰੂਜ਼ ਕਿਸ ਫਿਰ ਆਪਦੀ ਤੁਸੀਂ ਆਪਦੀ ਆਪ ਬੋਟ ਲੈ ਕੇ ਆਪ ਇਸੇ ਇਹਦੇ ਕੋ ਵੀ ਹੈਗੀ ਕਰੂਜ਼ ਪਰ ਉਹ ਤੈਰ ਨਹੀਂ ਸਕਦੀ ਆਪਣੇ ਕੋ ਵੀ ਕਰੂਜ਼ ਆ ਪਰ ਉਹ ਤੈਰ ਨਹੀਂ ਸਕਦੀ ਉਹ ਰੋਡ ਤੇ ਚੱਲਦੀ ਆ ਰੋਡ ਹਾਂ ਟੋਰਾਂਟੋ ਵੈਰੈਂਟ ਤੇ ਚੱਲਦੇ ਓਕੇ ਆ ਵਿਊ ਜਿਹੜਾ ਉਹ ਦਰਖਤ ਅੰਦਰ ਹੈ ਬਿਲਕੁਲ ਜੇ ਇੱਥੇ ਆਉਂਗੇ ਆ ਜਗ੍ਹਾ ਤੇ ਜੇ ਤੁਸੀਂ ਨਾ ਫੋਟੋ ਖਿਚਾ ਕੇ ਗਏ ਫਿਰ ਸੋਚੋ ਤੁਸੀਂ ਇੱਥੇ ਦਾ ਟ੍ਰਿਪ ਵੇਸਟ ਕੀਤਾ ਉਹ ਆਪਾਂ ਉੱਤੇ ਵਾਲੇ ਪਾਸੇ ਚੱਲਦੇ ਹਾਂ ਆਪਣੀਆਂ ਕਲਿੱਪਾਂ ਵਾਂ 'ਚ ਵਧੀਆ ਆ ਜਾਣਗੇ ਇੱਕ ਜਾਣਾ ਵੀ ਟੈਲੀ ਨਹੀਂ ਗਿਆ ਜਿੰਨੇ ਤੱਕ ਪੰਦਰਾਂ ਮਿੰਟ ਹੋ ਗਏ ਯਾਰ ਅਜੇ ਤੋਰੀ ਹੋਈ ਨਹੀਂ ਉਹਨੇ ਡਰਾਈਵਰ ਨੂੰ ਜਾ ਕੇ ਕਹਿ ਜਾ ਤੋਰ ਲਾ ਜਾਂ ਸਾਨੂੰ ਦੇ ਦੇ ਕੰਟਰੋਲ ਅਸੀਂ ਤੋਰ ਅਸੀਂ ਟੋਰਾਂਟੋ ਤੱਕ ਲੈ ਜਾਂਦੇ ਹਾਂ ਉਹ ਦਿਓ ਉਹੀ ਬੰਦਾ ਜਿਹੜਾ ਆਪਾਂ ਨੂੰ ਛੱਡ ਕੇ ਗਿਆ ਸੀ ਇੱਥੇ
ਕੋਈ ਚੱਲਿਆ ਇਹ ਦੋ ਦੇ ਨਾਲ ਹੀ ਚੱਲ ਜਾਂਦੇ ਯਾਰ ਇੱਥੇ 20 ਮਿੰਟ ਹੋ ਗਏ ਖੜੇ ਨੂੰ ਇਹਨਾਂ ਨੇ ਤੋਰਿਓ ਹੀ ਨਹੀਂ ਹਜੇ रेस्टोरेंट लेके जाऊगा आज टोरंटो च ही बिल्डिंग तो पता लग गया होगा रेस्टोरेंट आप तो दो ही देखे ने टोरंटो एक कैग रस्टिको हाँ दो तीन रेस्टोरेंट पता नहीं आइसक्रीम ट्रक आ सारी बिल्डिंग शहरी के नाते ने यदिया खरीदिया हुई ने तो कदों कि रेंट से चाड़िया ने कि एसेट ने ये सारे किन्ने क दया आई तो मार्केट बढ़ रही है या डाउन जा रही है टोरंटो पार्किंग भी दस दें पार्किंग शहरी बिल्डिंग तू आप गड्डी इत्थे खड़ाई हुई रेंट तो दे के मोरेटी ते जाना फिर है आप पूरे डाउन टाउन के बिच आना ना मतलब इन द मिडल आ गए भाई मोरेटी रेस्टोरेंट लेट्स गो कर तू पूछ रहे आ लो मोरेटी चो किक आउट कराता कहंदे तुसी रिजर्वेशन नहीं कराया थानू कोई टेबल नहीं दे सकते थानू फोन दिया हुण पता नहीं जे मेरी आवाज सुन दे होगी रौला बहुत आ केड़े रेस्टोरेंट लेके आए हो इटालियन रेस्टोरेंट है हम मेन्यू नहीं पता की लिखा हुआ व्लॉग इतनी एंड कर लगे वो अंदर मैं ज्यादा शूटिंग की नहीं क्योंकि एक तो अभी आपका इंजॉय कर रहे थे एक लाइटिंग बहुत खराब सी मतलब नेरा जहा बहुत होंगे जे एक दो क्लिपा पाती मतलब क्वालिटी बहुत खराब होगी ओरी हाँ किन्ने लग गए फिर शहरी भाई करके चलो ठीक है फिर होप करता थोड़ा ब्लॉग पसंद आया हो मिलते हैं अगली बार आज का ब्लॉग फिर इतना एंड करते हैं।